सारे मेरे वालों सब तो पहला था वेरी गुड आफ्टरनून ते सारे को सत श्री अकाल नमस्कार। दो गल्लां करना चाहता हूं बड़ी क्लियर कट। एक ਤਾਂ ਇਹ कि यूथ फैसटिवल ਜਿਹੜਾ ਹੈ जो भी ਤੁਸੀਂ ਕਿਤੇ ਪਾਰਟਿਸਿਪੇਟ ਕਰਨ ਚਾਹੁੰਦੇ ਹੋ ਉਹ ਤੁਸੀਂ ਆਪਣੀ ਇੱਕ पूरी अपनी एक ਜਿਹੜੀ ਵੀ ਸ਼ੈਲੀ ਤੁਸੀਂ ਪਾਰਟਿਸਿਪੇਟ ਕਰਨ ਜਾ ਰਹੇ ਹੋ ਤੁਹਾਨੂੰ ਉਹਦੇ ਰੂਲਸ ਪਤਾ ਹੋਣੇ ਬਹੁਤ ਜ਼ਰੂਰੀ, ਤੁਹਾਨੂੰ ਉਹਦੇ ਇੰਸਟਰਕਸ਼ਨਸ ਪਤਾ ਹੋਣੇ ਬਹੁਤ ਜ਼ਰੂਰੀ। ਇਸ ਕਰਕੇ ਇਹ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਐਜ਼ ਅ ਯੂਥ ਵੈਲਫੇਅਰ ਡਿਪਾਰਟਮੈਂਟ ਤੁਹਾਨੂੰ ਤੇ ਤੁਹਾਡੇ ਜਿਹੜੇ ਵੀ ਤੁਹਾਡੇ ਫੀਲਡ ਦੇ ਜਿਹੜੇ ਮਹਾਨ ਕਲਾਕਾਰ ਨੇ ਜਾਂ ਤੁਹਾਡੇ ਜੱਜਿਸ ਨੇ ਉਹਨਾਂ ਸਾਰਿਆਂ ਦੇ ਵਿੱਚ ਦੀ ਦੂਰੀ ਘਟਾਈਏ। ਇਹ ਪਹਿਲਾ ਸਾਡਾ ਮਕਸਦ ਹੈ ਇਸ ਵਰਕਸ਼ਾਪ। और एक वर्कशॉप सिर्फ ये नहीं कि हेरिटेज लगेगी या फोक्स लगेगी, ये अलग अलग चीज़ें लगेगी, थोड़ी थोड़ी कैसी प्रयोग करने जाते हैं, एक्सपेरिमेंट करने जाते हैं। तो उस कंटेक्स्ट में जो पहली अज साडी मीटिंग सी और जिदा मैडम ने कहा है वी आर ऑलवेज वेटिंग यू जस्ट सेंड मी योर प्रपोजल, ਅਸੀਂ ਉੱਥੇ ਬੈਠ ਕੇ ਤੁਹਾਡਾ ਡਿਸਕਸ ਕਰਕੇ ਫਿਰ ਉਹਨਾਂ ਅਸੀਂ ਬਣਾ ਲਾਂਗੇ ਜਿਸ ਤੁਸੀਂ ਕਿਹੜੀ ਵੀ ਫੀਲਡ ਚਾਹੁੰਦੇ ਹੋ। ਪਰ ਇਹ ਬਹੁਤ ਜ਼ਰੂਰੀ ਹੈ ਕਿ ਇਸ ਦੇ ਅੱਜ ਦੇ ਮੋਟਿਵ ਤੋਂ ਬਾਅਦ ਅਸੀਂ ਇੱਥੇ ਨਾ ਰੁਕ ਜਾਈਏ, ਕਿਉਂਕਿ ਇਹਦੇ 'ਚ ਵੀ ਕਮੀਆਂ ਹੈਗੀਆਂ ਜੋ ਮੈਂ ਸਮਝ ਪਾ ਰਿਹਾ। ਇਹ ਚੀਜ਼ਾਂ ਸਮਝਣ ਦੀ ਜ਼ਰੂਰਤ ਹੈ। ਕਈ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਤੁਸੀਂ ਰੈਗੂਲਰਲੀ ਕਰੋਗੇ, ਕਰਦੇ ਜਾਓਗੇ, ਤੁਸੀਂ ਆਪਣੇ ਟੀਚਰਸ ਨਾਲ ਬੈਠੋਗੇ, ਤੁਸੀਂ ਇਹਨਾਂ ਦੇ ਕੰਟੈਕਟ 'ਚ ਰਹੋਗੇ, ਛੱਡਣਾ ਨਹੀਂ ਹੈ ਤੁਸੀਂ ਇਹਨਾਂ ਨੂੰ। ਇਹ ਤੁਹਾਡੇ ਨਾਲ ਇਹ ਤੁਹਾਡੇ ਟੀਚਰਸ ਨੇ, ਜਿੱਦਾਂ ਸਰ ਨੇ ਕਿਹਾ ਲਗਾ ਸਕਦੇ, ਇਹ ਤੁਹਾਨੂੰ ਹਮੇਸ਼ਾ ਟੀਚ ਕਰਨਗੇ। ਪਰ ਤੁਸੀਂ ਇਹਨਾਂ ਤੋਂ ਸਿੱਖਣਾ ਹੈ। ਸਿੱਖਣਾ ਸਿਰਫ ਹੁਣ ਨਹੀਂ ਹੈ, ਅੱਗੇ ਜਾ ਕੇ ਵੀ ਸਿੱਖਣਾ ਬਹੁਤ ਇੰਪੋਰਟੈਂਟ ਹੈ। ਤੇ ਇਸ ਕੰਟੈਕਸਟ ਵਿੱਚ ਮੈਂ ਇਹ ਦੱਸਣਾ ਚਾਹ ਰਿਹਾ ਕਿ ਇਹ ਮੀਟਿੰਗ ਜਿਹੜੀ ਹੈ ਇਸ ਕੰਟੈਕਸਟ ਵਿੱਚ ਰੱਖੀ ਗਈ ਹੈ ਕਿ ਇੱਥੇ ਤੁਸੀਂ ਆਪਣੇ ਜੋ ਤੁਸੀਂ ਸੋਚਦੇ ਹੋ ਕਿ ਮੈਂ ਆਪਣੇ ਤਰੀਕੇ ਨਾਲ ਸਹੀ ਹਾਂ, ਉਹ ਜ਼ਰੂਰੀ ਨਹੀਂ ਕਿ ਤੁਸੀਂ ਸਹੀ ਹੈਗੇ ਹੋ ਜਾਂ ਨਹੀਂ ਸਹੀ ਹੈਗੇ, ਵਟ ਐਵਰ ਇਟ ਇਜ਼ that has to be sorted out at this time। ਇਹਦਾ ਇੱਕ ਪੁਆਇੰਟ ਹੋ ਗਿਆ। ਦੂਸਰਾ ਪੁਆਇੰਟ ਇਹ ਸੀਗਾ ਕਿ ਕਈ ਫੀਲਡਸ ਵਿੱਚ ਜਿੱਦਾਂ ਸਵੇਰੇ ਵੀ ਗੱਲ ਕਰ ਰਹੇ ਸੀ ਕਿ ਤੁਹਾਡੇ ਰੂਲਸ ਕਲੀਅਰ ਨਹੀਂ ਹੈ, ਤੁਹਾਡੇ ਇੰਸਟਰਕਸ਼ਨਸ ਕਲੀਅਰ ਨਹੀਂ ਹੈ, ਤੁਹਾਡੇ ਉੱਪਰੋਂ ਜੱਜਿਸ ਨੂੰ ਵੀ ਕਲੀਅਰ ਨਹੀਂ ਹੈਗਾ ਕਿ ਕੀ ਸਹੀ ਹੈ, ਕੀ ਗਲਤ ਹੈ, ਕੀ ਨਹੀਂ ਹੈ, ਕੀ ਨਹੀਂ। ਤੇ ਉਹਦੇ ਕੰਟੈਕਸਟ ਵਿੱਚ ਵੀ ਅਸੀਂ ਗੱਲਬਾਤ ਕਰ ਰਹੇ ਸੀ ਤੇ ਮੈਨੂੰ ਇਹ ਲੱਗਿਆ ਕਿ ਸਾਨੂੰ ਇੱਥੋਂ एक प्रॉपरली इंस्ट्रक्शन पढ़नी चाहिए है। ਸਾਨੂੰ ਇੱਕ ਇੰਸਟਰਕਸ਼ਨ ਪੜ੍ਹਨੀ ਚਾਹੀਦੀ ਹੈ ਇੱਥੋਂ ਕਿ ਅਸੀਂ ਇਹਨੂੰ